ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਚੈਨਲ ਦੇ ਵਿੱਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਹਰ ਵਾਰੀ ਦੀ ਤਰ੍ਹਾਂ ਜਿਹੜੀ ਹੈਗੀ ਆਪਾਂ ਨਵੀਂ ਖੇਤੀ ਸੰਬੰਧੀ ਜਿਹੜੀ ਜਾਣਕਾਰੀ ਆ ਉਹ ਲੈ ਕੇ ਹਾਜ਼ਰ ਹਾਂ, ਜਿਹਦੇ ਵਿੱਚ ਹੈਗਾ ਗਰਮੀ ਰੁੱਤ ਦੀ ਵਹਾਈ। ਕੰਮ ਇੱਕ ਤੇ ਫਾਇਦੇ ਅਨੇਕ। ਗਰਮੀ ਰੁੱਤ ਦੀ ਵਹਾਈ ਦਾ ਕਿਸਾਨ ਵੀਰੋ ਬਹੁਤ ਜ਼ਿਆਦਾ ਫਾਇਦਾ। ਇੱਕ ਇੱਕ ਕਰਕੇ ਆਪਾਂ ਡਿਸਕਸ ਕਰਾਂਗੇ। ਬੇਨਤੀ ਜਿਹੜੇ ਨਵੇਂ ਕਿਸਾਨ ਵੀਰ ਜੁੜੇ ਆ ਉਹਨਾਂ ਨੂੰ ਜਿਹੜੀ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਨਾਲ ਜਿਹੜਾ ਹੈਗਾ ਬੈਲ ਵਾਲਾ ਬਟਨ ਦਬਾ ਲਓ, ਤਾਂ ਕਿ ਜਿਹੜੀ ਨਵੀਂ ਵੀਡੀਓ ਤੁਹਾਡੇ ਫ਼ੋਨ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚਦੀ ਰਹੇ ਅਤੇ ਤੁਸੀਂ ਜਿਹੜਾ ਖੇਤੀਬਾੜੀ ਜਾਣਕਾਰੀ ਨਾਲ ਅਪਡੇਟ ਰਹਿ ਕੇ ਚੰਗੀਆਂ ਫਸਲਾਂ ਘੱਟ ਖਰਚੇ ਨਾਲ ਜਿਹੜਾ ਪੈਦਾ ਕਰ ਸਕੋ ਅਤੇ ਵੱਧ ਮੁਨਾਫਾ ਕਮਾ ਸਕੋ। ਸੋ ਸ਼ੁਰੂ ਕਰਦੇ ਕਿਸਾਨ ਵੀਰੋ। ਗਰਮੀ ਰੁੱਤ ਦੀ ਵਹਾਈ ਹੈ। ਅਸਲ ਦੇ ਵਿੱਚ ਗਰਮੀ ਰੁੱਤ ਦੀ ਵਹਾਈ ਉਹਨੂੰ ਕਹਿੰਦੇ ਜਦੋਂ ਆਪਾਂ ਕਣਕ ਵੱਢ ਕੇ ਅਤੇ ਝੋਨਾ ਲਾਉਣ ਤੋਂ ਪਹਿਲਾਂ ਜਿਹੜੀ ਆਪਾਂ ਸਮਝ ਲਓ ਵੀ ਝੋਨਾ ਹੈ ਜਾਂ ਮੱਕੀ ਹੈ ਜਾਂ ਹੋਰ ਕਿਸੇ ਕਿਸਾਨ ਵੀਰ ਨੇ ਸਾਉਣੀ ਦੀ ਕੋਈ ਵੀ ਫਸਲ ਲਾਉਣੀ, ਉਦੋਂ ਜਿਹੜਾ ਮਹੀਨਾ ਕੁ ਪਹਿਲਾਂ ਆਪਾਂ ਵਹਾਈਆਂ ਇੱਕ ਦੋ ਦਿੰਦੇ ਹਾਂ, ਉਹਨੂੰ ਗਰਮੀ ਰੁੱਤ ਦੀ ਵਹਾਈ ਕਹਿੰਦੇ ਆ। ਇਹ ਕਿਸਾਨ ਵੀਰੋ ਕਈ ਤਰ੍ਹਾਂ ਨਾਲ ਹੁੰਦੀ ਹੈ। ਜਿਹੜੇ ਹੋਰ ਦੇਸ਼ ਆ ਬਾਹਰਲੇ ਕੰਟਰੀ ਯੂਰਪ ਵਗੈਰਾ, ਉੱਥੇ ਤਾਂ ਅਲਟਾਵੇਂ ਹਲ ਜਿਹੜੇ ਸਾਉਣੀ ਤੋਂ ਪਹਿਲਾਂ ਵੀ ਮਾਰ ਦਿੰਦੇ, ਪਰ ਆਪਾਂ ਜੇ ਅਲਟਾਵੇਂ ਹਲ ਮਾਰੀਏ ਤਾਂ ਉਹਦੇ ਨਾਲ ਜਿਹੜਾ ਹੈਗਾ ਆਪਣੇ ਝੋਨੇ ਦੇ ਵਿੱਚ ਪਾਣੀ ਖੜਨ ਦੀ ਸਮੱਸਿਆ ਆਉਂਦੀ ਹੈ। ਸੋ ਆਪਾਂ ਜਿਹੜੇ ਹੈਗੇ ਅਲਟਾਵੇਂ ਹਲ ਜਾਂ ਸੱਬਲ ਹਲ ਜਾਂ ਤੋਤਾ ਹਲ ਜਿਹੜਾ ਚੁੰਝੂ ਹਲ ਵੱਜਦਾ, ਉਹ ਆਪਾਂ ਕਣਕ ਦੀ ਬਿਜਾਈ ਤੋਂ ਪਹਿਲਾਂ ਮਾਰ ਦਿੰਦੇ ਹਾਂ। ਉਹਦੇ ਨਾਲ ਆਪਣੀ ਇੱਕ ਤਾਂ ਝੋਨੇ ਦੀ ਪਰਾਲੀ ਸਾਂਭਣ ਦੀ ਵੀ ਸਮੱਸਿਆ ਦਾ ਜਿਹੜਾ ਹੈਗਾ ਹੱਲ ਹੋ ਜਾਂਦਾ, ਅਤੇ ਦੂਜੇ ਨੰਬਰ 'ਤੇ ਜਿਹੜਾ ਹੈਗਾ ਆਪਣੇ ਜਿਹੜਾ ਪਾਣੀ ਖੜਾਉਣ ਦੀ ਕੋਈ ਸਮੱਸਿਆ ਨਹੀਂ ਆਉਂਦੀ, ਅਤੇ ਕਣਕ ਦੀ ਫਸਲ ਤੋਂ ਬਾਅਦ ਜਿਹੜੀ ਜ਼ਮੀਨ ਠੀਕ ਹੋ ਜਾਂਦੀ ਹੈ ਅਤੇ ਉਹਦੇ ਨਾਲ ਜਿਹੜੀ ਆਪਣੀ ਅਗਲੀ ਫਸਲ ਵੀ ਵਧੀਆ ਹੁੰਦੀ ਹੈ ਅਤੇ ਆਪਾਂ ਨੂੰ ਜਿਹੜੀ ਪਾਣੀ ਖੜਨ ਦੀ ਸਮੱਸਿਆ ਵੀ ਨਾਲ ਵੀ ਸਾਹਮਣਾ ਨਹੀਂ ਕਰਨਾ ਪੈਂਦਾ। ਸੋ ਹੁਣ ਜਿਹੜੀ ਗਰਮੀ ਰੁੱਤ ਦੀ ਵਹਾਈ ਆ, ਇਹ ਆਮ ਕਲਟੀਵੇਟਰ ਆ, ਜਿਹੜੇ ਆਮ ਹਲ ਆ ਉਹਦੇ ਨਾਲ ਹੀ ਤੁਸੀਂ ਕਰ ਸਕਦੇ ਹੋ, ਪਰ ਫਰਕ ਇਹ ਆ ਕਿ ਆਪਾਂ ਨੂੰ ਜਿਹੜਾ ਹਲ ਥੋੜ੍ਹੇ ਜਿਹੇ ਡੂੰਘੇ ਲਾ ਕੇ ਡੂੰਘੀ ਵਹਾਈ ਕਰਨੀ ਆ, ਤਾਂ ਕਿ ਜਿਹੜੀ ਥੱਲੇ ਤੱਕ ਮਿੱਟੀ ਪੱਟੀ ਜਾਵੇ। ਫਾਇਦੇ ਦੇ ਕੀ ਆ? ਅਨੇਕ ਫਾਇਦੇ ਕਿਸਾਨ ਵੀਰੋ ਇੱਕ ਇੱਕ ਕਰਕੇ ਤੁਹਾਨੂੰ ਦੱਸਦਾ। ਕਿਰਪਾ ਕਰਕੇ ਸਾਰੀ ਵੀਡੀਓ ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲਾ ਫਾਇਦਾ ਹੈਗਾ ਕਿਸਾਨ ਵੀਰੋ ਕਿ ਜਿਹੜੀ ਥੱਲੇ ਵਾਲੀ ਤਹਿ ਆ, ਜਿਹੜੀ ਝੋਨੇ ਦੇ ਵਿੱਚ ਆਪਾਂ ਕੱਦੂ ਕਰਦੇ ਹਾਂ ਹਰ ਸਾਲ, ਜਿਹੜੀ ਥੱਲੇ ਤਹਿ ਬਣ ਜਾਂਦੀ ਆ ਉਹ ਟੁੱਟਦੀ ਹੈ ਜਦੋਂ ਆਪਾਂ ਡੂੰਘੀ ਵਹਾਈ ਕਰਦੇ ਹਾਂ। ਉਹਦੇ ਨਾਲ ਕੀ ਹੁੰਦਾ ਵੀ ਥੱਲੇ ਦਾ ਅਤੇ ਉੱਪਰਲੀ ਥੱਲੇ ਵਾਲੀ ਧਰਤੀ ਅਤੇ ਉੱਪਰਲੀ ਧਰਤੀ ਦਾ ਜਿਹੜਾ ਆਪਸ 'ਚ ਲਿੰਕ ਟੁੱਟਿਆ ਹੋਇਆ ਹੁੰਦਾ ਉਹ ਜੁੜਦਾ। ਉਹਦੇ ਨਾਲ ਕੀ ਆ, ਪਾਣੀ ਜੀਰਨ ਦੀ ਜਿਹੜੀ ਹੈਗੀ ਆ, ਧਰਤੀ ਦੇ ਵਿੱਚ ਪਾਣੀ ਵਧੀਆ ਢੰਗ ਨਾਲ ਜੀਰਦਾ। ਜੇ ਪਾਣੀ ਵਧੀਆ ਢੰਗ ਨਾਲ ਜੀਰੂਗਾ ਅਤੇ ਉੱਥੇ ਜਿਹੜੀ ਜਗ੍ਹਾ ਮਿਲੂਗੀ, ਜਿਹੜੀ ਆਪਾਂ ਫਸਲ ਲਾਉਣੇ ਆ, ਤਾਂ ਉਹਦੀ ਜਿਹੜੀਆਂ ਹੈਗੀਆਂ ਜੜ੍ਹਾਂ ਦੀ ਗਰੋਥ ਹੈ, ਜੜ੍ਹਾਂ ਦਾ ਵਾਧਾ ਵੀ ਪੂਰੇ ਸਹੀ ਢੰਗ ਨਾਲ ਹੋਊਗਾ। ਜੇ ਜੜ੍ਹਾਂ ਡੂੰਘੀਆਂ ਜਾਣਗੀਆਂ, ਜੜ੍ਹਾਂ ਦੀ ਡਿਵੈਲਪਮੈਂਟ ਵਧੀਆ ਹੋਊਗੀ, ਅਤੇ ਤਾਂ ਹੀ ਜਿਹੜਾ ਉੱਪਰੋਂ ਬੂਟੇ ਦੀ ਗਰੋਥ ਵਧੀਆ ਹੋਊਗੀ। ਜੇ ਬੂਟੇ ਦੀ ਗਰੋਥ ਵਧੀਆ ਹੋਊਗੀ ਤਾਂ ਹੀ ਆਪਾਂ ਜਿਹੜਾ ਹੈਗਾ ਝਾੜ ਵਧੀਆ ਲੈ ਸਕਦੇ ਹਾਂ। ਸੋ ਸਭ ਤੋਂ ਪਹਿਲਾ ਜਿਹੜਾ ਹੈਗਾ ਇਹਦਾ ਸਭ ਤੋਂ ਪਹਿਲਾ ਚੰਗਾ ਫਾਇਦਾ ਹੈਗਾ ਕਿ ਇਹਦੇ ਨਾਲ ਜਿਹੜੀ ਹੈਗੀ ਜ਼ਮੀਨ ਦੇ ਥੱਲੇ ਤੱਕ ਜੜ੍ਹਾਂ ਬੂਟੇ ਦੀਆਂ ਵੱਧ ਸਕਦੀਆਂ। ਅਗਲਾ ਫਾਇਦਾ ਹੈਗਾ ਕਿਸਾਨ ਵੀਰੋ, ਇਹਦੇ ਨਾਲ ਜਿਹੜੀ ਆਪਾਂ ਲੰਬੇ ਸਮੇਂ ਤੋਂ ਫਸਲਾਂ ਦੀ ਜਿਹੜੀ ਕਣਕ ਝੋਨਾ ਫਸਲ ਲੈ ਰਹੇ ਹਾਂ, ਇਹਦੇ ਨਾਲ ਜਿਹੜੀ ਧਰਤੀ ਦੇ ਉੱਤੇ ਜਿਹੜਾ ਹੈਗਾ ਇੱਕ ਮੈਟ ਕਿਸਮ ਦੀ ਬਣ ਜਾਂਦੀ ਹੈਗੀ ਹੈ। ਜਿਵੇਂ ਕਿ ਜਿਹੜੇ ਕਣ ਹੈ, ਮਿੱਟੀ ਦੇ ਕਣ ਇੱਕ ਦੂਜੇ ਨਾਲ ਫਸ ਜਾਂਦੇ ਆ, ਅਤੇ ਜਿਹੜੀ ਮਿੱਟੀ ਦੀ ਸਟਰਕਚਰ ਆ, ਸੋਇਲ ਸਟਰਕਚਰ ਆ, ਉਹ ਟੁੱਟ ਜਾਂਦੀ ਹੈ। ਜਦੋਂ ਆਪਾਂ ਇਹਨੂੰ ਡੂੰਘੀ ਵਹਾਈ ਕਰਦੇ ਹਾਂ, ਉਹਦੇ ਨਾਲ ਜਿਹੜੇ ਸੋਇਲ ਐਗਰੀਗੇਟਸ ਆ ਉਹ ਬਣਨਗੇ, ਕਿਉਂਕਿ ਜਿਹੜੇ ਮਿੱਟੀ ਦੇ ਕਣ ਆ ਉਹ ਢਿੱਲੇ ਪੈਣਗੇ। ਜੇ ਢਿੱਲੇ ਹੋਣਗੇ, ਖਿੱਲਰਨਗੇ, ਤਾਂ ਜਿਹੜੇ ਸੋਇਲ ਐਗਰੀਗੇਟਸ ਕ੍ਰੀਏਟ ਹੋਣਗੇ, ਅਤੇ ਜਿਹੜੀ ਮਿੱਟੀ ਦੀ ਸੋਇਲ ਸਟਰਕਚਰ ਹੈ, ਮਿੱਟੀ ਦੀ ਜਿਹੜੀ ਬਣਤਰ ਹੈ ਉਹ 'ਚ ਸੁਧਾਰ ਆਊਗਾ। ਜੇ ਮਿੱਟੀ ਦੀ ਬਣਤਰ 'ਚ ਸੁਧਾਰ ਹੋਊਗਾ ਤਾਂ ਕਿਸਾਨ ਵੀਰੋ ਜਿਹੜੀ ਫਸਲ ਵੀ ਬਹੁਤ ਚੰਗੀ ਹੋਊਗੀ। ਇਦੋਂ ਅੱਗੇ ਕਿਸਾਨ ਵੀਰੋ ਹੈਗਾ ਕਿ ਜਿਹੜਾ ਹੈਗਾ ਜਦੋਂ ਹਵਾਦਾਰ ਹੋ ਜੂਗੀ ਮਿੱਟੀ ਡੂੰਘੀ ਵਹਾਈ ਕਰਨ ਦੇ ਨਾਲ, ਉਹਦੇ ਨਾਲ ਜਿਹੜੇ ਹੈਗੇ ਆ ਜਿਹੜੀ ਜ਼ਮੀਨ ਦੇ ਵਿੱਚ ਔਰਗੈਨਿਕ ਮੈਟਰ ਜਿਹੜਾ ਆਪਾਂ ਫਸਲਾਂ ਦੀ ਰਹਿੰਦ ਖੂੰਹਦ ਵਾਹੁੰਦੇ ਆ, ਉਹਦੀ ਜਿਹੜੀ ਹੈਗੀ ਹੈ ਟੁੱਟਦੀ ਹੈ। ਜਿਹੜੀ ਜਦੋਂ ਔਰਗੈਨਿਕ ਮੈਟਰ ਛੋਟੇ ਜਾਂ ਕੰਪਾਊਂਡਾਂ ਦੇ ਵਿੱਚ ਟੁੱਟਦੀ ਆ, ਤਾਂ ਉਹਦੇ ਨਾਲ ਜਿਹੜੀ ਹੈਗੀ ਆ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ। ਸੋ ਜਿਹੜੀ ਜ਼ਮੀਨ ਦੀ ਜਿਹੜੀ ਫਸਲੀ ਰਹਿੰਦ ਖੂੰਹਦ ਆ ਉਹਦੇ ਟੁੱਟਣ ਵਾਸਤੇ, ਉਹਦੇ ਜਿਹੜਾ ਜ਼ਮੀਨ ਦੇ ਵਿੱਚ ਜਜ਼ਬ ਹੋਣ ਵਾਸਤੇ ਜਿਹੜੀ ਹੈਗੀ ਆ ਡੂੰਘੀ ਵਹਾਈ ਬਹੁਤ ਜ਼ਰੂਰਤ ਹੈ। ਅੱਗੇ ਹੈ ਕਿਸਾਨ ਵੀਰੋ, ਜਿਹੜੇ ਜ਼ਮੀਨ ਦੇ ਵਿੱਚ ਮਿੱਟੀ ਦੇ ਵਿੱਚ ਜਿਹੜੇ ਮਿੱਟੀ ਦੀ ਤਹਿ ਦੇ ਥੱਲੇ ਜਾਂ ਫਸਲਾਂ ਦੀ ਰਹਿੰਦ ਖੂੰਹਦ ਦੇ ਵਿੱਚ ਜਿਹੜੇ ਕੀੜੇ ਮਕੌੜਿਆਂ ਦੇ ਆਂਡੇ ਲਾਰਵੇ ਪਏ ਹੁੰਦੇ ਆ, ਜਿਹੜੇ ਕਿ ਆਫ ਸੀਜ਼ਨ ਦੇ ਵਿੱਚ ਇਹਦੇ ਵਿੱਚ ਹੀ ਜ਼ਮੀਨ ਦੇ ਰਹਿੰਦੇ ਆ, ਤਾਂ ਜਦੋਂ ਫਸਲ ਆਪਾਂ ਕੋਈ ਲਾਉਂਦੇ ਆ ਤਾਂ ਉਹ 'ਤੇ ਅਟੈਕ ਕਰ ਦਿੰਦੇ ਆ। ਜਦੋਂ ਆਪਾਂ ਜ਼ਮੀਨ ਨੂੰ ਵਾਹਾਂਗੇ, ਡੂੰਘੀ ਵਹਾਈ ਕਰਾਂਗੇ, ਤਾਂ ਉਹ ਤਾਂ ਵਾਲੇ ਉੱਪਰਲੇ ਪਾਸੇ ਆ ਜਾਂਦੇ, ਅਤੇ ਜਿਹੜੀ ਗਰਮੀ ਦੀ ਹੀਟ ਹੈ ਜ਼ਿਆਦਾ ਟੈਂਪਰੇਚਰ ਨਾਲ ਜਿਹੜੇ ਉਹ ਖਤਮ ਹੋ ਜਾਂਦੇ ਆ, ਅਤੇ ਉਹ ਖਤਮ ਹੋਣ ਨਾਲ ਆਪਣੀ ਫਸਲ ਵਧੀਆ ਹੁੰਦੀ ਹੈ। ਅਤੇ ਜਿਹੜਾ ਆਉਣ ਵਾਲਾ ਕੀੜਿਆਂ ਮਕੌੜਿਆਂ ਦੇ ਅਟੈਕ ਨਾ ਹੋਣ ਵਾਲੇ ਜਿਹੜਾ ਆਪਣਾ ਪੈਸਟੀਸਾਈਡ ਦਾ ਖਰਚਾ ਉਹ ਵੀ ਕਾਫੀ ਹੱਦ ਤੱਕ ਘੱਟ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਬੈਕਟੀਰੀਆ ਜ਼ਮੀਨ ਦੇ ਵਿੱਚ ਜਿਹੜੇ ਹੁੰਦੇ ਆ, ਜਾਂ ਉੱਲੀ ਰੋਗ ਪਏ ਹੁੰਦੇ ਆ, ਉੱਲੀਆਂ ਵੱਖਰੀਆਂ ਤਰ੍ਹਾਂ ਦੀਆਂ ਪਈਆਂ ਹੁੰਦੀਆਂ, ਇਸੇ ਤਰ੍ਹਾਂ ਹੀ ਉਹਨਾਂ ਨਾਲ ਹੁੰਦਾ। ਜਦੋਂ ਆਪਾਂ ਵਹਾਈ ਕਰਦੇ ਹਾਂ ਤਾਂ ਉਹਨਾਂ ਦੇ ਜਿਹੜੇ ਹੈਗੇ ਸਪੋਰਸ ਵਗੈਰਾ ਹੈਗੇ ਆ, ਉਹ ਸੂਰਜ ਦੀਆਂ ਕਿਰਨਾਂ ਦੇ ਸਿੱਧੇ ਸੰਪਰਕ 'ਚ ਆਉਂਦੇ ਅਤੇ ਹਾਈ ਟੈਂਪਰੇਚਰ ਦੇ ਨਾਲ ਉਹ ਖਤਮ ਹੋ ਜਾਂਦੇ ਆ।
ਤੇ ਜਿਵੇਂ ਕਈ ਕਿਸਾਨ ਵੀਰ ਮੁਸ਼ਕਲ ਦੱਸਦੇ ਹੁੰਦੇ ਕਿ ਮਗਰੋਂ ਆ ਕੇ ਸਾਡਾ ਝੋਨਾ ਬਹਿ ਜਾਂਦਾ ਜਾਂ ਫੂਕ ਪੈ ਜਾਂਦੀ ਜਾਂ ਇੱਕਦਮ ਜਿਹੜਾ ਸੁੱਕਣਾ ਸ਼ੁਰੂ ਹੋ ਜਾਂਦਾ, ਉੱਥੇ ਜ਼ਮੀਨ ਦੇ ਵਿੱਚ ਉੱਲੀ ਰੋਗ ਵਗੈਰਾ ਹੀ ਹੁੰਦੇ ਆ ਕਿਸਾਨ ਵੀਰੋ। ਜੇ ਆਪਾਂ ਜਿੱਥੇ ਵੀ ਇਹੋ ਜਿਹੀ ਕਿਤੇ ਸਮੱਸਿਆ ਹੈਗੀ, ਉਹ ਕਿਸਾਨ ਵੀਰ ਗਰਮੀ ਰੁੱਤ ਦੀ ਵਹਾਈ ਜ਼ਰੂਰ ਕਰਨ, 2 ਵਹਾਈਆਂ 10-15 ਦਿਨ ਦੇ ਗੈਪ ਤੇ ਜਿਹੜੀਆਂ ਹੈਗੀਆਂ ਜ਼ਰੂਰ ਕਰਨ, ਤੇ ਇਹ ਜਿਹੜੀ ਸਮੱਸਿਆ ਤੋਂ ਮਗਰੋਂ ਆ ਕੇ ਝੋਨਾ ਬਹਿਣ ਤੋਂ ਜਾਂ ਫੂਸ ਬਣਨ ਦੀ ਸਮੱਸਿਆ ਤੋਂ ਕਾਫੀ ਰਾਹਤ ਮਿਲੂਗੀ। ਅੱਗੇ ਹੈ ਕਿਸਾਨ ਵੀਰੋ, ਜਿਹੜਾ ਜਦੋਂ ਆਪਾਂ ਵਹਾਈ ਕਰਦੇ ਹਾਂ, ਜਿਹੜੇ ਆਪਾਂ ਹਰ ਫਸਲ ਦੇ ਵਿੱਚ ਕੋਈ ਨਦੀਨ ਨਾਸ਼ਕ ਜਾਂ ਕੀਟਨਾਸ਼ਕ ਜ਼ਹਿਰਾਂ, ਜੋਲੀ ਨਾਸ਼ਕ ਜ਼ਹਿਰਾਂ ਵਰਤਦੇ ਆ, ਉਹ ਜਿਹੜੀਆਂ ਜ਼ਮੀਨ ਦੇ ਵਿੱਚ ਰੈਜ਼ੀਡਿਊਜ਼ ਉਹਨਾਂ ਦੇ ਪਏ ਹੁੰਦੇ ਆ, ਉਹਨਾਂ ਦੇ ਜਿਹੜੇ ਹੈਗੇ ਆ ਤੱਤ, ਮਤਲਬ ਕਈ ਕਾਫੀ ਜ਼ਿਆਦਾ ਅਸਰ, ਜਿਹੜਾ ਪੰਜਾਬੀ ਭਾਸ਼ਾ 'ਚ ਕਹਿ ਲਓ ਵੀ ਜਿਹੜਾ ਅਸਰ ਉਹਦਾ ਕਾਫੀ ਹੁੰਦਾ ਜ਼ਮੀਨ ਦੇ ਵਿੱਚ। ਜਦੋਂ ਆਪਾਂ ਉਹਨੂੰ ਵਹਾਉਂਦੇ ਆ, ਜ਼ਮੀਨ ਹਵਾਦਾਰ ਹੁੰਦੀ ਆ, ਉਹ 'ਤੇ ਜਦੋਂ ਹਾਈ ਟੈਂਪਰੇਚਰ ਪੈਂਦਾ, ਸੂਰਜ ਦੀਆਂ ਕਿਰਨਾਂ ਪੈਂਦੀਆਂ, ਤਾਂ ਉਹ ਜਿਹੜੇ ਖਤਰਨਾਕ ਕੈਮੀਕਲ ਜ਼ਮੀਨ 'ਚ ਪਏ ਆ, ਉਹ ਵੀ ਜਿਹੜੇ ਟੁੱਟ ਕੇ ਤੇ ਨਸ਼ਟ ਹੋ ਜਾਂਦੇ ਆ, ਜਿਹਦੇ ਨਾਲ ਜਿਹੜਾ ਹੈਗਾ ਆਪਣੀ ਆਉਣ ਵਾਲੀਆਂ ਫਸਲਾਂ ਦੇ ਉੱਤੇ ਬੁਰਾ ਪ੍ਰਭਾਵ ਨਹੀਂ ਪੈਂਦਾ। ਅਤੇ ਜਿਹੜੀਆਂ ਆਪਾਂ ਸਹੀ ਉਸ ਜ਼ਮੀਨ ਦੇ ਵਿੱਚ ਕੋਈ ਫਸਲ ਲਵਾਂਗੇ, ਤਾਂ ਉਹ ਤੋਂ ਜਿਹੜੀ ਆਪਾਂ ਨੂੰ ਅਨਾਜ ਜਾਂ ਫਲ ਸਬਜ਼ੀ ਲਵਾਂਗੇ, ਤਾਂ ਉਹਦੀ ਵੀ ਕੁਆਲਿਟੀ ਵਧੀਆ ਹੋਊਗੀ, ਕਿਉਂਕਿ ਜਿਹੜੇ ਹੈਗੇ ਆ ਇਹ ਖਤਰਨਾਕ ਕੈਮੀਕਲ ਹੈ। ਇਹ ਵੀ ਜਿਹੜੀ ਗਰਮੀ ਰਾਹਤ ਦੀ ਵਹਾਈ ਕਰਨਾ, ਜਦੋਂ ਮਿੱਟੀ ਪਲਟਾ ਖਾਂਦੀ, ਤਾਂ ਉਹ ਹਾਈ ਟੈਂਪਰੇਚਰ ਅਤੇ ਹਵਾ ਦੇ ਨਾਲ ਜਿਹੜੇ ਉਹ ਨਸ਼ਟ ਹੋ ਜਾਂਦੇ ਆ। ਇਦੋਂ ਅੱਗੇ ਹੈ ਕਿਸਾਨ ਵੀਰੋ, ਜਿਹੜਾ ਨਿਮਾਟੋਡ ਦੀ ਸਮੱਸਿਆ ਕਾਫੀ ਆਉਂਦੀ ਹੈ। ਜਦੋਂ ਆਪਾਂ ਝੋਨੇ ਦੀ ਪਨੀਰੀ ਵੀ ਲਾਉਣੀ, ਉਹ 'ਚ ਵੀ ਕਈ ਵਾਰੀ ਜਿਹੜਾ ਪੀਲਾਪਣ ਆਉਣਾ ਸ਼ੁਰੂ ਹੋ ਜਾਂਦਾ, ਅਤੇ ਆਪਾਂ ਇਹਨੂੰ ਕੋਈ ਘਾਟ ਜਾਂ ਹੋਰ ਮੰਨ ਲੈਂਦੇ ਹਾਂ, ਜਿਹੜਾ ਫਸਲ ਦਾ ਵਾਧਾ ਨਹੀਂ ਹੁੰਦਾ। ਮੇਨ ਫਸਲ ਦੇ ਵਿੱਚ ਵੀ ਕਈ ਵਾਰੀ ਇੱਦਾਂ ਹੁੰਦਾ, ਜਿੱਥੇ ਕਿਤੇ ਰੇਤਲੀਆਂ ਜਾਂ ਹਲਕੀਆਂ ਜ਼ਮੀਨਾਂ ਹੈਗੀਆਂ, ਜਾਂ ਜਿੱਥੇ ਕਿਤੇ ਸੀਮ ਵਾਲਾ ਏਰੀਆ, ਉੱਥੇ ਜਿਹੜੀ ਨਿਮਾਟੋਡ ਦੀ ਕਾਫੀ ਸਮੱਸਿਆ ਆਉਂਦੀ ਹੈ। ਜੇ ਉਹਨੂੰ ਆਪਾਂ ਜ਼ਮੀਨ ਨੂੰ ਖੋਲ੍ਹ ਦਈਏ 2-3 ਵਾਰੀ ਝੋਨਾ ਲਾਉਣ ਤੋਂ ਪਹਿਲਾਂ ਤਾਂ ਉੱਥੇ ਜਿਹੜੇ ਹੈਗੇ ਨਿਮਾਟੋਡਸ ਵੀ ਸੂਰਜ ਦੀ ਜਿਹੜੀ ਗਰਮੀ ਦੇ ਨਾਲ ਖ਼ਤਮ ਹੋ ਜਾਂਦੇ ਆ, ਕਾਫੀ ਹੱਦ ਤੱਕ ਖ਼ਤਮ ਹੋ ਜਾਂਦੇ ਆ। ਅਤੇ ਜਿਹੜੀ ਆਪਾਂ ਨੂੰ ਇਹ ਜਿਹੜੀ ਨਿਮਾਟੋਡ ਦੀ ਸਮੱਸਿਆ ਤੋਂ ਵੀ ਨਿਜਾਤ ਮਿਲ ਸਕਦੀ, ਜੇ ਆਪਾਂ ਗਰਮੀ ਰੁੱਤ ਦੀਆਂ ਵਹਾਈਆਂ ਕਰੀਏ। ਅੱਗੇ ਹੈ ਕਿਸਾਨ ਵੀਰੋ, ਨਦੀਨਾਂ ਦੇ ਵਿੱਚ ਵੀ ਇਹੀ ਹੈ, ਕਿਉਂਕਿ ਨਦੀਨਾਂ ਦੇ ਥੱਲੇ ਜਿਹੜੀਆਂ ਜੜ੍ਹਾਂ, ਤਣੇ ਵਗੈਰਾ ਕਾਫੀ ਪਏ ਹੁੰਦੇ ਆ, ਜਾਂ ਜਿਹੜੇ ਕਈ ਬੀਜ ਤਾਂ ਬਹੁਤ ਜ਼ਿਆਦਾ ਹਾਰਡ ਹੁੰਦੇ, ਜਿਹੜੇ ਹੈਗੇ ਆ ਸਖਤ ਜਾਨ ਹੁੰਦੇ, ਜਿਹੜੇ ਨਹੀਂ ਖ਼ਤਮ ਹੁੰਦੇ। ਪਰ ਜਿਹੜੀਆਂ ਜੜ੍ਹਾਂ ਜਾਂ ਜਿਹੜੇ ਤਣੇ ਪਏ ਹੁੰਦੇ ਆ ਨਦੀਨਾਂ ਦੇ, ਜਿਹੜੇ ਕਿ ਦੁਬਾਰਾ ਜਦੋਂ ਆਪਾਂ ਫਸਲ ਲਾਉਣੇ, ਉਹ 'ਚ ਜਦੋਂ ਪਾਣੀ ਲਾਉਣੇ, ਤਾਂ ਦੁਬਾਰਾ ਹਰੇ ਹੋ ਸਕਦੇ ਆ। ਗਰਮੀ ਰੁੱਤ ਦੀ ਵਹਾਈ ਦੇ ਵਿੱਚ ਜਦੋਂ ਆਪਾਂ ਸੁੱਕੀ ਵਹਾਈ ਕਰਾਂਗੇ, ਜ਼ਮੀਨ ਦੇ ਵਿੱਚ ਪਾਣੀ ਨਾ ਲਾਵਾਂਗੇ, ਤਾਂ ਉਹ ਵੀ ਜਿਹੜੇ ਹੈਗੇ ਸੂਰਜ ਦੀ ਰੌਸ਼ਨੀ ਨਾਲ ਡੈਸੀਕੇਸ਼ਨ ਆ ਜਾਂਦੀ, ਉਹਨਾਂ 'ਚ ਜਮਾਂ ਸੁੱਕ ਜਾਂਦੇ ਆ, ਅਤੇ ਸੁੱਕ ਕੇ ਜਿਹੜਾ ਹੈਗਾ ਖ਼ਤਮ ਹੋ ਜਾਂਦੇ ਆ। ਸੋ ਇੰਨੇ ਫਾਇਦੇ ਕਿਸਾਨ ਵੀਰੋ ਗਰਮੀ ਰੁੱਤ ਦੀ ਵਹਾਈ ਦੇ। ਆਪਾਂ ਕੰਮ ਕੀ ਕਰਨਾ, ਸਿੰਪਲ ਜਿਹੜੇ ਹੈਗੇ ਆ, ਮਗਰ ਟਰੈਕਟਰ ਦੇ ਮਗਰ ਹਲ ਪਾ ਕੇ ਅਤੇ 2-3 ਵਾਰੀ ਜਿਹੜੀ ਹੈਗੀ ਆ ਡੂੰਘੀ ਵਹਾਈ ਕਰਨੀ ਹੈ। ਜਿਹੜਾ ਇਹਦੇ 'ਤੇ ਆਪਣਾ, ਕਈ ਕਿਸਾਨ ਵੀਰ ਕਹਿੰਦੇ ਖਰਚਾ ਹੋ 2 ਵਾਰੀ ਵਾਹੁਣ 'ਤੇ, ਜਿਹੜਾ ਆਪਣਾ ਖਰਚਾ ਹੋਣਾ ਗਾਂਹ, ਜੇ ਆਪਣੀ ਫਸਲ ਦੇ ਵਿੱਚੋਂ ਜਿਹੜਾ ਕੀੜੇ ਮਕੌੜਿਆਂ ਦਾ ਅਤੇ ਬਿਮਾਰੀਆਂ ਦਾ ਹਮਲਾ ਘਟ ਗਿਆ, ਅਤੇ ਉਹ ਖਰਚਾ ਆਪਣਾ ਉੱਧਰ ਦਵਾਈਆਂ ਵਾਲੇ ਪਾਸੇ ਜਿਹੜਾ ਹੈਗਾ ਵੱਧ ਜਾਣਾ। ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਕੋਈ ਸਵਾਲ ਹੋਵੇ ਜਾਂ ਰਾਏ ਹੋਵੇ, ਤਾਂ ਥੱਲੇ ਕਮੈਂਟ 'ਚ ਜ਼ਰੂਰ ਦੱਸ ਦਿਆ ਕਰੋ। ਵੀਡੀਓ ਆ ਜਿਹੜੀ ਗਾਂਹ ਦੀ ਅੱਗੇ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ। ਵੈਸੇ ਤਾਂ ਜਿਹੜਾ ਕਿਸਾਨ ਵੀਰ ਹੁਣ ਇਹ ਜਿਹੜੇ ਆਪਣੇ ਚੈਨਲ ਦੇ ਨਾਲ ਬਹੁਤ ਡੇਲੀ ਬਹੁਤ ਜ਼ਿਆਦਾ ਜੁੜ ਰਹੇ ਆ, ਅੱਗੇ ਜਿਹੜੀ ਜਾਣਕਾਰੀ ਪਹੁੰਚਾਇਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਹੋਵੇ